ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਦਹੇੜੂ ਅੱਜ ਆਪ ਸਿੱਖ ਸੰਗਤਾਂ ਦੇ ਸਾਹਮਣੇ ਇੱਕ ਵਾਰ ਫੇਰ ਹਾਜ਼ਰ ਹੋਇਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਸਾਰੇ ਦੋਸਤਾਂ ਮਿੱਤਰਾਂ ਨੂੰ, ਮੇਰੇ ਵੀਰਾਂ ਮੇਰੇ ਭੈਣਾਂ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਮੇਰੇ ਜਨਮ ਦਿਨ ਦੇ ਉੱਤੇ ਸ਼ੁਭ ਇੱਛਾਵਾਂ ਭੇਜੀਆਂ, ਜਿਨ੍ਹਾਂ ਜਿਨ੍ਹਾਂ ਦੇ ਬਹੁਤ ਵੀਰਾਂ ਦੇ ਮੈਸੇਜ ਆਏ ਅਤੇ ਕਈ ਵੀਰਾਂ ਦੀਆਂ ਕਾਲਾਂ ਵੀ ਆਈਆਂ। ਸੋ ਮੈਂ ਵਡਭਾਗੀ ਹਾਂ ਜੋ ਤੁਹਾਡੇ ਵਰਗੇ ਦੋਸਤ ਮੈਨੂੰ ਮਿਲੇ ਨੇ। ਸੋ ਮੈਂ ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਜਿਨ੍ਹਾਂ ਨੇ ਵੀਰਾਂ ਨੇ ਮੈਨੂੰ ਸ਼ੁਭ ਇੱਛਾਵਾਂ ਭੇਜੀਆਂ ਨੇ। ਸੋ ਮੈਂ ਸੁਬਹਾ ਇੱਕ ਪੋਸਟ ਪਾਈ ਸੀ ਕਿ ਸ਼ਾਮ ਨੂੰ ਤੁਹਾਡੇ ਨਾਲ ਮੈਂ ਕਵਿਤਾ ਸਾਂਝੀ ਕਰਾਂਗਾ, ਅਤੇ ਮੈਂ ਉਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਪੜ੍ਹੇ ਲਿਖੇ ਲੋਕਾਂ ਨੂੰ ਜਿੱਥੇ ਅਨਪੜ੍ਹ ਨੇਤਾ ਠੱਗਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਚੋਰ ਚੱਕੇ ਜਿੱਥੇ ਚੋਲੇ ਪਾ ਕੇ, ਚੋਰ ਉਚੱਕੇ ਜਿੱਥੇ ਚੋਲੇ ਪਾ ਕੇ, ਬੀਬੀਆਂ ਨੂੰ ਬਾਬੇ ਲੱਗਦੇ ਨੇ, ਵਿੱਚ ਭੋਰਿਆਂ ਸੰਤ ਕਹਾਉਣ ਵਾਲੇ ਬਣੇ ਲੁਟੇਰੇ ਧੀਆਂ ਦੀ ਪੱਤਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਇੱਥੇ ਕਰੋੜਾਂ ਦੇਵੀ ਦੇਵਤੇ ਨੇ ਪਰ ਕਿਸੇ 'ਤੇ ਪੱਕਾ ਵਿਸ਼ਵਾਸ ਨਹੀਂ, ਜਿਹੜਾ ਅੰਧ ਵਿਸ਼ਵਾਸੀ ਬਣ ਗਿਆ ਉਹਦੇ ਫਿਰ ਨਿਕਲਣ ਦੀ ਆਸ ਨਹੀਂ। ਇੱਥੇ ਆਪੇ ਬਣੇ ਪੀਰ ਕਈ, ਇੱਥੇ ਆਪੇ ਬਣੇ ਪੀਰਾਂ ਦੇ ਸਦਾ ਹੀ ਧੂਣੇ ਮੱਗਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਵਿਹੜਾ ਜਦ ਆਉਂਦਾ ਵੋਟਾਂ ਦਾ ਕਈਆਂ ਨੂੰ ਮੌਜਾਂ ਲੱਗਦੀਆਂ, ਵਿਹੜਾ ਜਦ ਆਉਂਦਾ ਵੋਟਾਂ ਦਾ ਕਈਆਂ ਨੂੰ ਮੌਜਾਂ ਲੱਗਦੀਆਂ, ਬੋਤਲ ਪਿੱਛੇ ਜ਼ਮੀਰਾਂ ਵਿਕਦੀਆਂ ਨੇ, ਲੀਡਰਾਂ ਦੀਆਂ ਗੱਡੀਆਂ ਭੱਜਦੀਆਂ। ਫਿਰ ਪੈਦਾ ਹੁੰਦੇ ਦਲਾਲ ਕਈ, ਫਿਰ ਪੈਦਾ ਹੁੰਦੇ ਦਲਾਲ ਕਈ, ਵੋਟਾਂ ਦੇ ਬੋਲੇ ਲੱਗਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਕੀ ਕਾਨੂੰਨ ਦੀ ਕਰੀਏ ਗੱਲ ਅਸੀਂ, ਬਸ ਲਿਖਿਆ ਪਿਆ ਹੈ ਵਿੱਚ ਕਿਤਾਬਾਂ ਦੇ। ਕੀ ਕਾਨੂੰਨ ਦੀ ਕਰੀਏ ਗੱਲ ਅਸੀਂ, ਵਿੱਚ ਲਿਖਿਆ ਪਿਆ ਕਿਤਾਬਾਂ ਦੇ, ਜੋ ਸ਼ਹੀਦ ਸੋਚਦੇ ਚਲੇ ਗਏ ਉਹ ਮੁਲਕ ਤਾਂ ਹਾਲੇ ਵੀ ਵਿੱਚ ਖੁਆਬਾਂ ਦੇ। ਉਹਨਾਂ ਦੀ ਸੋਚ ਬਾਰੇ ਨਹੀਂ ਕੋਈ ਗੱਲ ਕਰਦਾ, ਉਹਨਾਂ ਦੀ ਸੋਚ ਬਾਰੇ ਨਹੀਂ ਕੋਈ ਗੱਲ ਕਰਦਾ, ਭਾਵੇਂ ਉਹਨਾਂ ਦੇ ਨਾਂ 'ਤੇ ਮੇਲੇ ਲੱਗਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਸਾਡੇ ਗੁਰੂ ਵੀ ਸਮਝਾਉਂਦੇ ਚਲੇ ਗਏ, ਸਾਡੇ ਗੁਰੂ ਵੀ ਸਮਝਾਉਂਦੇ ਚਲੇ ਗਏ, ਨਾ ਮੰਦੋ ਨਾ ਮੰਦਾ ਬੋਲੋ ਰਾਜਿਆਂ ਦੀ ਜਾਈਏ। ਸਾਡੇ ਗੁਰੂ ਵੀ ਸਮਝਾਉਂਦੇ ਚਲੇ ਗਏ, ਨਾ ਮੰਦਾ ਬੋਲੋ ਰਾਜਿਆਂ ਦੀ ਜਾਈਏ। ਅਸੀਂ ਗੱਲ ਬਾਬੇ ਦੀ ਮੰਨੀ ਨਾ, ਅਸੀਂ ਗੱਲ ਬਾਬੇ ਦੀ ਮੰਨੀ ਨਾ, ਸਾਨੂੰ ਮੂਰਖਾਂ ਨੂੰ ਅਕਲ ਨਾ ਆਈਏ। ਘਟੀਆ ਲਿਖਦੇ ਤੇ ਜੋ ਗਾਉਂਦੇ ਨੇ, ਘਟੀਆ ਲਿਖਦੇ ਤੋ ਤੇ ਜੋ ਗਾਉਂਦੇ ਨੇ, ਮੈਨੂੰ ਤਾਂ ਦੁਰਸ਼ਾਸਨ ਲੱਗਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਬੇਰੁਜ਼ਗਾਰੀ ਨੇ ਲੋਕਾਂ ਦੀ ਰੀੜ ਤੋੜੀ, ਬੇਰੁਜ਼ਗਾਰੀ ਨੇ ਲੋਕਾਂ ਦੀ ਰੀੜ ਤੋੜੀ, ਮਹਿੰਗਾਈ ਵੀ ਨਾ ਕਰਦੀ ਖੈਰ ਇੱਥੇ, ਰੋਟੀ ਦੀ ਤਾਂ ਗੱਲ ਹੈ ਇੱਕ ਪਾਸੇ, ਖਰੀਦਣੀ ਔਖੀ ਹੈ ਮਰਨੇ ਲਈ ਜ਼ਹਿਰ ਇੱਥੇ, ਰੋਟੀ ਦੀ ਤਾਂ ਗੱਲ ਹੈ ਹੀ ਇੱਕ ਪਾਸੇ, ਖਰੀਦਣੀ ਔਖੀ ਹੈ ਮਰਨੇ ਲਈ ਜ਼ਹਿਰ ਇੱਥੇ। ਤਾਂ ਹੀ ਤਾਂ ਇਕਲੌਤੇ ਪੁੱਤਰ ਮਾਵਾਂ ਦੇ ਰੋਟੀ ਖਾਤਰ ਬਾਹਰ ਪੈਰ ਪੱਟਦੇ ਨੇ, ਤਾਂ ਹੀ ਤਾਂ ਇਕਲੌਤੇ ਪੁੱਤਰ ਮਾਵਾਂ ਦੇ ਰੋਟੀ ਖਾਤਰ ਪੈਰ ਬਾਹਰ ਨੂੰ ਪੱਟਦੇ ਨੇ। ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਕਹਿਣ ਨੂੰ ਆਜ਼ਾਦੀ ਧਰਮਾਂ ਦੀ ਪਰ ਬਹੁ ਗਿਣਤੀ ਕਰਦੇ ਧੱਕਾ ਨੇ, ਕਹਿਣ ਨੂੰ ਆਜ਼ਾਦੀ ਧਰਮਾਂ ਦੀ ਪਰ ਬਹੁ ਗਿਣਤੀ ਕਰਦੇ ਧੱਕਾ ਨੇ, ਧਰਮਾਂ ਦੇ ਨਾਂ 'ਤੇ ਦੰਗੇ ਹੁੰਦੇ ਨੇ, ਲੱਖਾਂ ਬੇਦੋਸ਼ੇ ਬਿਨ ਆਈ ਮਰਦੇ ਨੇ। ਧਰਮਾਂ ਦੇ ਨਾਂ 'ਤੇ ਦੰਗੇ ਹੁੰਦੇ ਨੇ, ਲੱਖਾਂ ਬੇਦੋਸ਼ੇ ਬਿਨ ਆਈ ਮਰਦੇ ਨੇ।
ਕਈਆਂ ਦੇ ਅੱਲੇ ਜ਼ਖਮ 84 ਦੇ, ਕਈਆਂ ਦੇ ਅੱਲੇ ਜ਼ਖਮ 84 ਦੇ, ਮਿਟੇ ਨਿਸ਼ਾਨ ਨਾ ਲੁੱਟੀ ਪੱਤ ਦੇ ਨੇ। ਉਹ ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਕਾਹਦਾ ਮਾਣ ਕਰਾਂ ਮੈਂ ਭਾਰਤ ਵਾਸੀ ਦਾ, ਕਾਹਦਾ ਮਾਣ ਕਰਾਂ ਮੈਂ ਭਾਰਤ ਵਾਸੀ ਦਾ, ਮੈਨੂੰ ਮਾਣ ਗੁਰੂ ਦੀ ਸਿੱਖੀ 'ਤੇ। ਕਾਹਦਾ ਮਾਣ ਕਰਾਂ ਮੈਂ ਭਾਰਤ ਵਾਸੀ ਦਾ, ਮੈਨੂੰ ਮਾਣ ਗੁਰੂ ਦੀ ਸਿੱਖੀ 'ਤੇ। ਉਹ ਮੈਨੂੰ ਰੰਬੀਆਂ ਆਰੇ ਚੇਤੇ ਨੇ, ਮੈਨੂੰ ਰੰਬੀਆਂ ਆਰੇ ਚੇਤੇ ਨੇ, ਰਹੇ ਚੜ੍ਹਦੇ ਚਰਖੜੀ ਤਿੱਖੀ 'ਤੇ। ਰਾਜੂ ਰਾਜੂ ਛੱਡ ਛੱਡ ਖੇਤ ਸਾਨੂੰ ਭੱਜਣਾ ਆਉਂਦਾ ਨਹੀਂ, ਰਾਜੂ ਛੱਡ ਖੇਤ ਸਾਨੂੰ ਭੱਜਣਾ ਆਉਂਦਾ ਨਹੀਂ, ਭਾਵੇਂ ਵੈਰੀ ਪੁਰਜਾ ਪੁਰਜਾ ਕੱਟਦੇ ਨੇ। ਉਹ ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ, ਮੈਂ ਉਸ ਦੇਸ਼ ਦਾ ਵਾਸੀ ਹਾਂ ਜਿੱਥੇ ਅੰਨੀ ਪੀਂਦੀ ਕੁੱਤੇ ਚੱਟਦੇ ਨੇ। ਸੋ ਅਗਰ ਤੁਹਾਨੂੰ ਮੇਰੀ ਕਵਿਤਾ ਪਸੰਦ ਆਈ ਤਾਂ ਜ਼ਰੂਰ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ, ਅਤੇ ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਨਾਲ ਮੈਂ ਕਵਿਤਾਵਾਂ ਸਾਂਝੀਆਂ ਕਰਨਾ ਰਹਾਂਗਾ। ਅਤੇ ਇੱਕ ਵਾਰੀ ਫਿਰ ਮੈਂ ਜਿੰਨਾ ਵੀ ਮੇਰੇ ਦੋਸਤਾਂ ਮਿੱਤਰਾਂ ਨੇ, ਸਾਰੇ ਮੇਰੇ ਵੀਰਾਂ ਭੈਣਾਂ ਨੇ, ਕਈ ਵੱਡੇ ਅਤੇ ਕਈ ਛੋਟੇ, ਸਾਰਿਆਂ ਨੇ ਮੈਨੂੰ ਸ਼ੁਭਕਾਮਨਾਵਾਂ ਭੇਜੀਆਂ ਮੇਰੇ ਜਨਮ ਦਿਨ ਦੇ ਉੱਤੇ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।